मन्ना मार्ग ठाक ना पाए। सो इस तरह यह चौदहवीं पौड़ी हुण प्रारंभ करदे आ। कहिंदे इह पौड़ी विच महाराज सच्चे पातशाह जिवें हुण कथन करदे ने भई जिन्हां ने नाम नूं सुण के मन्निया ना उन्हां दे रस्ते च किसे तरह की रुकावट नहीं पैंदी, हर थां इज्जत हुंदी है। सो अपने धर्म विच भी बंदा पक्का हो जांदा है, दूजियां मतां मतंत्रां दा असर भी नहीं पैंदा उहदे ते। तो इस करके महाराज कहने नाम दे मनन करन नाल किसी रस्ते विच कोई ठाक हुंदा, रोक पाउणी, रुकावट पैणी, रोक नहीं पा सकदा, क्योंकि नाम जपण वाले महात्मा दा चेहरा हर वेले नाम दे प्रताप करके दग दग करदा। उहनां दी दिव्य मूर्ति ते प्रभाव भरे सरूप दे अगे कोई ठहर नहीं सकदा। सो इस करके महाराज कहिंदे ने जे उह सैल करदे होए बैकुंठ धाम विच चले जाण तां भी रस्ते विच कोई रोक नहीं पाउंदे, ठाक ना होती तिन्हों दर, जे होवो सो प्रसन्न, जो जन प्रभ अपने करे नानक ते धन धन। महाराज सच्चे पातशाह कहिंदे गुरमुखां नूं पंथ प्रगटा दर ठाक ना कोई पाए, हर नाम सलाहन नाम मन नाम रहन लिव लाए। इस करके नाम जपण वाले लई कोई रुकावट नहीं। आज मैं इत्थे जदों एम्बूलेंस लंघदी है, पुलिस की गड्डी लंघदी है, देखो लाल बत्ती दे विच वी लंघ जांदे ने, सारियां गड्डियां रस्ता दे दिंदियां ने, क्योंकि उन्हां नूं कोई रुकावट नहीं। रब दे प्यारियां लई किसी थां दे उत्ते कोई रुकावट नहीं, जिथे मर्जी चले जाण, पताल च चले जाण, जदों नामदान मिल जांदा उदों बाद दी गल है। एक जदों नाम हिरदे च सतगुरु दे दिंदे ने उदों भावें उह परलोक च। राजा जनक कहण लग्या नरक देखणे ने, कहिंदे महाराज नरक देखणे की करने, कहिंदे नहीं देखणे, नरकां चले गए आप ही। धर्मराज नूं कहिंदे हाए हाए हुंदी इन्नी, कहिंदे महाराज इन्ने पाप कीते ने, जां देखिया मन पिंगल गया, कहिंदे इन्हां नूं कौण कढूगा, कहिंदे सारे छड्ड दे बई। कहिंदे महाराज मैनूं तुसीं अकाल पुरख तों सजा दिवाउणी, किवें छड्ड दें इन्हां नूं मैं। कहिंदे नहीं, तैनूं इहदे बदले कुछ देवांगे, एक पासे इन्हां दे पाप पाला, एक पासे साडा एक टाइम दा सतसंगत दा समा पाला, संगत इन्नी महान है, जां तकड़ी विच पाई गए उह संगत वाला पल्ला भारी रहा, किथे हुण महात्म संगत दा, नाम दा महात्म। सारे नरक खाली हो गए। कहने महाराज जी हुण मैं की करूंगा नरक। कहने कोई नहीं, जदों कलयुग दा समा आवेगा उदों बहुत नरक भरनगे तेरे, तां असीं ताइयों खाली कर ले पहले ही। उदों फिर जिहड़े अपने आप नूं बहुते ज्यादा सियाणप वाले कहाउणगे, बुद्धिवान कहाउणगे, सब तेरे कोल ही आउणगे उदों, क्योंकि उन्हें भगती करनी नहीं ते बुद्धि दे उत्ते माण अहंकार करन होण करके सब कुछ तेरे कोल ही आवेगा। इस करके सतगुरु महाराज कहिंदे ने नाम जपण वाले लई किते भी कोई रुकावट नहीं है। मन्नै पात स्यों प्रगट जाए, नाम दा मन्नण जिहड़ा बंदा करदा है उह पात स्यों इज्जत दे नाल दुनिया विचों प्रगट ही जांदा। पहला तां प्रगट दुनिया च हो जांदा नाम जपण करके, मन्नण करने करके, फिर पात स्यों जाए प्रगट ही संसार दे विचों इज्जत नाल जांदा। कई तां संसार तों कोई लमक के जांदे ने, कोई मारी नाल जांदे ने, कोई किवें जांदे ने, कोई कैसी मौत मरदे ने, रब दे प्यारे कहिंदे जा रहे हैं बई, दस के जांदे, बहुत महात्मा दस के जांदे ने, चंगा बई सवेरे 4 बजे जाना, कोई 2 बजे जा रहा। सो इस तरह सारे नाल गल्लां बातां अपनियां करके उस तों बाद दस के चंगा भाई हुण साडा समा आ गया जा रहे। सारी दुनिया च जय जयकार हुंदी। सो इस तरह महाराज सच्चे पातशाह कहिंदे नाए मन्निया भवजल लंघी है फिर विघन ना होई, नाए मन्निया पंथ प्रगटा नामे सब लोई, नानक सतगुर मिलिया नाओ मन्निया जिन देवै सोई।
ਜਿਵੇਂ ਪਹਿਲਾਂ ਸੁਣਿਆ ਦੀਆਂ ਪੌੜੀਆਂ ਸੀ ਨਾ ਸੁਣਿਆ ਸਭ ਸਿੱਧ ਹੈ ਰਿੱਧ ਪਿੱਛੇ ਆਵੇ, ਇਸੇ ਤਰ੍ਹਾਂ ਹੀ ਸਾਰੰਗ ਦੀ ਵਾਰ ਵਿੱਚ ਇਹ ਚੌਥੇ ਪਾਤਸ਼ਾਹ ਮਹਾਰਾਜ ਨੇ ਉੱਥੇ ਮੰਨਣ ਦੀਆਂ ਵੀ ਦੱਸੀਆਂ ਕਿ ਮਹਾਰਾਜ ਮੰਨਿਆ ਮੰਨਿਆ ਲਿਖਿਆ, ਪਰ ਉਹ ਕੀ ਮੰਨਿਆ ਲਿਖਿਆ? ਕਹਿੰਦੇ ਨਾਏ ਮੰਨਿਆ ਲਿਖਿਆ, ਉਹ ਨਾਮ ਦਾ ਮੰਨਣ। ਮੰਨੈ ਮਾਗੋ ਨਾ ਚੱਲੈ ਪੰਥ, ਨਾਮ ਦੇ ਮੰਨਣ ਕਰਕੇ ਨਾ ਪੰਥ ਜਿਹੜੇ ਭੇਖਾਂ ਦੇ ਰਸਤੇ ਪਰ ਨਹੀਂ ਚੱਲਦਾ। ਤਰ੍ਹਾਂ ਤਰ੍ਹਾਂ ਦੇ ਭੇਖ ਨੇ ਸੰਸਾਰ ਦੇ ਅੰਦਰ, ਮੱਗ ਨਹੀਂ ਕਹਿਣਾ, ਮੱਗ ਘੱਗੇ ਨਾਲ ਵੀ ਹੁੰਦਾ ਮੱਗ, ਤੇ ਇਸੇ ਤਰੀਕੇ ਨਾਲ ਮੱਗ ਇਹ ਇੱਥੇ ਔਂਕੜ ਲੱਗਿਆ। ਮਾਗੋ ਪੋਲਾ ਜਾਂ ਬੋਲਣਾ, ਮਾਗੋ ਮੱਗ ਤੋਂ ਭਾਵ ਮਾਰਗ, ਉਹ ਗਲਤ ਰਸਤੇ ਉੱਤੇ ਨਹੀਂ ਚੱਲਦਾ। ਮੰਨੈ ਮਾਗ ਉਹਨਾ ਚੱਲੈ ਪੰਥ। ਸੋ ਇਸ ਕਰਕੇ ਮੰਨੈ ਧਰਮ ਸੇਤੀ ਸੰਬੰਧ, ਨਾਮ ਦਾ ਮੰਨਣ ਕਰਨ ਵਾਲੇ ਨੂੰ ਸੁਤੇ ਸਿੱਧ ਧਰਮ ਵਿੱਚ ਪਰਪੱਕਤਾ ਮਿਲ ਜਾਂਦੀ ਹੈ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਨਾਮ ਧਿਆਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵਹਿ ਕੀਤੋ ਭਵਨ ਪੁਨੀਤ। ਕਹਿੰਦੇ ਨਾਮ ਦਾ ਮੰਨਣ ਜੇ ਕੋਈ ਕਰੇ ਨਾ, ਉਹਦਾ ਧਰਮ ਨਾਲ ਤਾਂ ਸੰਬੰਧ ਪੈਂਦਾ ਹੀ, ਧਰਮ ਰਾਜਾ ਵੀ ਉਹਦਾ ਮਿੱਤਰ ਬਣ ਜਾਂਦਾ। ਬ੍ਰਹਮ ਗਿਆਨੀ ਹੋਣ ਕਰਕੇ ਜਾਂ ਨਾਮ ਜਪਣੇ ਕਰਕੇ ਮੈਤਰੀ ਸੰਬੰਧ ਹੋ ਜਾਂਦਾ ਉਹਦਾ ਧਰਮ ਰਾਜੇ ਨਾਲ, ਕਿਉਂਕਿ ਧਰਮ ਰਾਜਾ ਕੋਈ ਰਾਕਸ਼ਸ ਜਾਂ ਦੈਂਤ ਨਹੀਂ ਹੈ। ਧਰਮ ਰਾਜਾ ਕੀ ਹੈ? ਗੁਰੂ ਸਾਹਿਬ ਬਾਣੀ ਲਿਖਦੇ, ਧਰਮ ਰਾਏ ਹੈ ਦੇਵਤਾ, ਲੈ ਗੱਲਾਂ ਕਰੇ ਦਲਾਲੀ। ਧਰਮਰਾਜ ਜੀ ਤਾਂ ਬਹੁਤ ਅੱਛੇ ਇੱਕ ਰਿਸ਼ੀ ਮੁਨੀ ਬ੍ਰਹਮ ਗਿਆਨੀ ਨੇ, ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਬੰਦੇ ਦੇ ਹਿਸਾਬ ਕਿਤਾਬ ਤੇ। ਔਰ ਜਿਹੜੇ ਬੰਦੇ ਨਾਮ ਜਪਣ ਵਾਲੇ ਨੇ ਉਹਨਾਂ ਦੇ ਉਹ ਖੁਦ ਦਰਸ਼ਨ ਕਰਨ ਆਉਂਦੇ ਨੇ। ਕਹਿੰਦੇ ਮੇਰੇ ਧੰਨ ਭਾਗ ਨੇ ਜੋ ਸੰਤਾਂ ਨੇ ਦਰਸ਼ਨ ਦਿੱਤੇ ਨੇ, ਮੇਰਾ ਘਰ ਪਵਿੱਤਰ ਕੀਤਾ, ਜੇ ਸੰਤ ਉੱਥੇ ਚਲੇ ਜਾਣ। ਜੇ ਧਰਮਰਾਜ ਨੂੰ ਪਤਾ ਲੱਗ ਜੇ ਵੀ ਅੱਜ ਫਲਾਨੇ ਬੰਦੇ ਨੂੰ ਨਾਮਦਾਨ ਅਕਾਲ ਪੁਰਖ ਨੇ ਦਿੱਤਾ, ਉਸੇ ਟਾਈਮ ਉੱਥੇ ਆ ਜਾਂਦਾ, ਦਰਸ਼ਨ ਕਰਦਾ, ਧੰਨ ਹੈ ਤੂੰ। ਬੜੇ ਜੀਵ ਨਰਕਾਂ ਚ ਮੇਰੇ ਕੋਲ ਮਾਰ ਖਾਂਦੇ ਨੇ, ਪਰ ਤੂੰ ਧੰਨ ਹੈ, ਆਪਣੇ ਧਰਮ ਨਾਲ ਗੂੜਾ ਸੰਬੰਧ ਪਾ ਕੇ ਤੂੰ ਬ੍ਰਹਮ ਗਿਆਨ ਵਿੱਚ ਚਲਿਆ ਗਿਆ ਹੈ, ਤੇਰੇ ਉੱਤੇ ਕਿਰਪਾ ਹੋ ਗਈ ਅਕਾਲ ਪੁਰਖ ਵਾਹਿਗੁਰੂ ਦੀ। ਕੁਛ ਐਸੀਆਂ ਚੀਜ਼ਾਂ ਵੀ ਜਿਹੜੀਆਂ ਸੁਣ ਕੇ ਕਿਸੇ ਕਿਸੇ ਨੂੰ ਹੈਰਾਨਗੀ ਜੀ ਵੀ ਹੁੰਦੀ ਹੈ, ਕਈ ਇਹਨਾਂ ਚੀਜ਼ਾਂ ਨੂੰ ਹੋ ਸਕਦਾ ਉਹਨਾਂ ਨੂੰ ਮਨ ਹੀ ਨਾ ਮੰਨੇ। ਪਰ ਗੱਲ ਇਹ ਆ ਵੀ ਜਿੰਨਾ ਕੁ ਵਿਦਿਆਰਥੀ ਆ ਉਨੀ ਕੁ ਸਮਝ ਲੱਗ ਜਾਂਦੀ ਹੈ, ਸਾਰੀ ਸੱਚਾਈ ਹੋਈ ਹੈ। ਇਹ ਬਹੁਤ ਸੰਤਾਂ ਮਹਾਤਮਾ ਲਈ ਤੇ ਮਾਮੂਲੀ ਜਿਹੀਆਂ ਗੱਲਾਂ ਨੇ, ਜਿਹੜੇ ਨਵੇਂ ਬੰਦੇ ਉਹਨਾਂ ਲਈ ਬਹੁਤ ਵੱਡੀਆਂ ਗੱਲਾਂ ਨੇ। ਸੋ ਜਿਵੇਂ ਕਿਸੇ ਜਗ੍ਹਾ ਤੇ ਖੜੇ ਸੀ ਕੋਈ ਮਹਾਤਮਾ, ਦੱਸਦੇ ਸੀ ਕਹਿੰਦੇ ਆਹ ਦਰਖਤਾਂ ਜਿਹੇ ਕੋਲੇ, ਕਹਿੰਦੇ ਉਹ ਆਪਣੇ ਲੰਗਰ ਚ ਬੰਤ ਸਿੰਘ ਹੈਗਾ, ਉਹਦੀ ਮਾਤਾ ਨੂੰ ਜਮਦੂਤ ਲਈ ਜਾਣ, ਕਹਿੰਦੇ ਮੈਂ ਦਬਕਾ ਮਾਰਿਆ, ਇਹ ਛੱਡੋ ਇਹਨੂੰ, ਸਾਡੇ ਸੇਵਾਦਾਰ ਦੀ ਮਾਤਾ ਨੂੰ ਕਿੱਧਰ ਲਈ ਜਾਂਦੇ ਹੋ? ਕਹਿੰਦੇ ਮਹਾਰਾਜ ਇਹਨੇ ਤੁਹਾਡੀ ਨਿੰਦਾ, ਗੁਰੂ ਘਰਾਂ ਦੀ ਨਿੰਦਾ ਬਹੁਤ ਕੀਤੀ ਆ, ਤਾਂ ਲੈ ਕੇ ਚੱਲੇ। ਉਹ ਕਹਿੰਦੇ ਪਰ ਇਹਦਾ ਜਿਹੜਾ ਭਚੰਗੀ ਆ ਉਹ ਤਾਂ ਸਾਡੇ ਲੰਗਰ ਸੇਵਾ ਕਰਦਾ ਕਿੰਨਿਆਂ ਸਾਲਾਂ ਤੋਂ, ਹੁਣ ਉਹਦੀ ਮਾਤਾ ਨਰਕਾਂ ਨੂੰ ਜਾਵੇ ਇਹ ਵੀ ਨਹੀਂ ਚੰਗਾ, ਚਾਹੋ ਭਾਜੋ। ਕਹਿੰਦੇ ਉਸੇ ਵਕਤ ਉਹਨੂੰ ਸਵਰਗਾਂ ਨੂੰ ਭੇਜਤਾ। ਹੁਣ ਇਹ ਗੱਲ ਤਾਂ ਸੁਣਾਉਣੀ ਪਈ, ਮੈਨੂੰ ਪਤਾ ਵੀ ਇਹਨਾਂ ਚੀਜ਼ਾਂ ਦੇ ਉੱਤੇ ਲੋਕ ਵਿਸ਼ਵਾਸ ਹੀ ਨਹੀਂ ਕਰਦੇ ਵੀ ਇਹ ਹੋ ਵੀ ਜਾਂਦਾ। ਵਿਸ਼ਵਾਸ ਤਾਂ ਮਹਾਰਾਜ ਵੇਲੇ ਨਹੀਂ ਹੁੰਦਾ ਰਿਹਾ, ਛੇਵੇਂ ਪਾਤਸ਼ਾਹ ਵੇਲੇ ਪੰਡਿਤ ਨਿਤਾਨੰਦ ਕਹਿੰਦਾ ਤੁਹਾਡੇ ਸਿੱਖ ਮਹਾਰਾਜ ਐਡਾ ਝੂਠ ਬੋਲਦੇ। ਕਹਿੰਦੇ ਕੀ ਹੋ ਗਿਆ ਨਿਤਾਨੰਦ? ਕਹਿੰਦੇ ਮਹਾਰਾਜ ਮੈਂ ਪ੍ਰਸ਼ਾਦਾ ਛਕਦਾ ਸੀ, ਤੁਹਾਡੇ ਚਾਰ ਸਿੱਖ ਭਾਂਡੇ ਮਾਂਜਦੇ ਆ ਬੈਠੇ। ਇੱਕ ਕਹਿੰਦਾ ਵੀ ਮੇਰੀ ਤਾਂ ਹੁਣ ਅਵਸਥਾ ਇਹੋ ਜਿਹੀ ਹੋ ਗਈ, ਚਾਰ ਘੰਟੇ ਚ ਸੱਚਖੰਡ ਜਾ ਆਉਣਾ। ਦੂਜਾ ਕਹਿੰਦਾ ਦੋ ਘੰਟੇ, ਇੱਕ ਕਹਿੰਦਾ ਇੱਕ ਘੰਟੇ, ਇੱਕ ਕਹਿੰਦਾ ਅੱਖਾਂ ਮੀਚਦੇ ਸੱਚਖੰਡ ਹੁੰਦੇ ਆ, ਖੋਲਦੇ ਇੱਥੇ ਹੁੰਦੇ ਆ। ਕਹਿੰਦੇ ਮਹਾਰਾਜ ਗਰੜ ਪੁਰਾਣ ਚ ਤਾਂ ਲਿਖਿਆ ਬੰਦਾ ਪਾਪੀ ਬੰਦਾ ਜਿਹੜਾ ਉਹ 16 ਮਹੀਨੇ ਜਾਂਦਾ ਨਰਕਾਂ ਨੂੰ, ਤੇ ਪੁੰਨੀ ਜਿਹੜਾ ਉਹ ਸਵਰਗਾਂ ਚ 12 ਮਹੀਨੇ ਜਾਂਦਾ। ਮਹਾਰਾਜ ਕਹਿੰਦੇ ਦੇਖੋ ਗੱਲ ਇਹ ਆ, ਜਦ ਤੱਕ ਤੂੰ ਆਪ ਨਹੀਂ ਨਾ ਕਰਦਾ ਅਮਲ, ਉਦੋਂ ਤੱਕ ਤੈਨੂੰ ਹੁਣ ਪਤਾ ਲੱਗਣਾ। ਜੇ ਮੈਂ ਵੀ ਕਹਿ ਦਿਆਂ ਤੂੰ ਕਹੇਗਾ ਖਾਲੀ ਮਹਾਰਾਜ ਵੀ ਐਂ ਕਹਿੰਦੇ। ਕਹਿੰਦਾ ਮਹਾਰਾਜ ਫਿਰ ਮੈਨੂੰ ਵੀ ਦਿਖਾਓ। ਮਹਾਰਾਜ ਕਹਿੰਦੇ ਚੰਗਾ ਫਿਰ 22 ਘੰਟੇ ਮੂਲ ਮੰਤਰ ਕਰ 6 ਮਹੀਨੇ ਲਗਾਤਾਰ, 2 ਘੰਟੇ ਸੌਣਾ ਰੋਜ਼, 22 ਘੰਟੇ ਹੀ ਤੂੰ ਸੰਗਤ ਦੇ ਵਿੱਚ ਭਾਂਡੇ ਮਾਂਜੀ ਜਾ, ਬੇਸ਼ੱਕ ਭਾਵੇਂ ਮੂਲ ਮੰਤਰ ਕਰੀ ਜਾ, ਸੇਵਾ ਵੀ ਕਰੀ ਜਾ, ਬਸ ਮਾਲਾ ਤੋਂ ਬਿਨਾਂ ਹੀ ਇੱਕ ਮੂਲ ਮੰਤਰ ਸਮਾਪਤ, ਦੂਜਾ ਸ਼ੁਰੂ ਕਰੀ ਜਾ। 6 ਮਹੀਨੇ ਬਾਅਦ ਪੰਡਿਤ ਨਿਤਾਨੰਦ ਤੇ ਗੁਰਾਂ ਦੀ ਵੀ ਕਿਰਪਾ ਹੋਈ
ਕਿਰਪਾ ਦ੍ਰਿਸ਼ਟੀ ਨਾਲ ਤੱਕ ਵੀ ਦਿੱਤਾ। ਆ ਕੇ ਮਹਾਰਾਜ ਦੇ ਕੋਲ ਲੰਮਾ ਪੈ ਗਿਆ, ਮੱਥਾ ਟੇਕਣ ਲੱਗ ਗਿਆ। ਮਹਾਰਾਜ ਮੈਨੂੰ ਮਾਫ਼ ਕਰ ਦੇਣਾ। ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਤੁਹਾਡੇ ਸਿੱਖ ਸੱਚ ਬੋਲਦੇ ਆ, ਮੈਨੂੰ ਹੀ ਭੁਲੇਖਾ ਲੱਗ ਗਿਆ ਸੀ। ਹੁਣ ਮਹਾਰਾਜ ਮੇਰੀ ਖੁਦ ਦੀ ਅਵਸਥਾ, ਮੈਂ ਅੱਖਾਂ ਮੀਚਦਾ ਸੱਚਖੰਡ ਚ ਹੁੰਦਾ, ਖੋਲਦਾ ਇੱਥੇ ਹੁੰਦਾ। ਮਹਾਰਾਜ ਕਹਿੰਦੇ ਜਿਹੜਾ ਗਰੜ ਪੁਰਾਣ ਚ ਵੀ ਝੂਠ ਨਹੀਂ ਲਿਖਿਆ ਹੋਇਆ, ਸੱਚ ਹੀ ਲਿਖਿਆ ਹੋਇਆ ਉੱਥੇ, ਉਹ ਅਵਸਥਾ ਕਿਹਦੀ ਆ? ਪੁੰਨੀ ਪਾਪੀ ਦੀ। ਉੱਥੇ ਨਾਮ ਜਪਣ ਵਾਲੇ ਤਾਂ ਗੱਲ ਹੀ ਨਹੀਂ ਕੀਤੀ ਹੋਈ। ਇਸ ਕਰਕੇ ਅਸੀਂ ਲਿਖ ਵੀ ਦਿੱਤਾ ਜਪਜੀ ਸਾਹਿਬ ਕਿ ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹ, ਆਪੇ ਬੀਜ ਆਪੇ ਹੀ ਖਾਹ। ਇਸ ਕਰਕੇ ਨਿਤਾਨੰਦ ਇਹ ਜਿਹੜਾ ਹੈ ਨਾ ਅਵਸਥਾ ਦੀ ਗੱਲ ਹੈ, ਜਦੋਂ ਬਣ ਜਾਂਦੀ ਆ ਉਦੋਂ ਬੰਦੇ ਨੂੰ ਪਤਾ ਲੱਗਦਾ ਕਿ ਵਾਕਈ ਸਾਰਾ ਕੁਝ ਹੈਗਾ। ਕਈ ਜਿਹੜੇ ਟੇਢੇ ਜੇ ਸੀ ਪਹਿਲਾਂ, ਮੇਰੇ ਨਾਲ ਵੀ ਟੇਢੇ ਸੀ ਕਈ ਆਪਦੇ ਹੀ ਬੰਦੇ, ਜਦ ਇੱਕ ਦੋ ਦੀ ਅਵਸਥਾ ਬਣੀ ਹੁਣ ਪਛਤਾਈ ਜਾਂਦੇ ਨੇ ਔਰ ਹੈਰਾਨ ਹੀ ਹੋਈ ਜਾਂਦੇ ਨੇ। ਉਹ ਕਹਿੰਦੇ ਅਸੀਂ ਐਵੇਂ ਸਮਝਦੇ ਵੀ ਇਹ ਪੌੜ ਜੇ ਮਾਰਦਾ ਰਹਿੰਦਾ। ਕਹਿੰਦੇ ਇੰਨਾ ਕੁਛ ਆ, ਇੰਨਾ ਕੁਛ ਪਹਿਲਾਂ ਕਿਤੇ ਪਤਾ ਲੱਗ ਜਾਂਦਾ। ਮੈਂ ਕਿਹਾ ਕਿਉਂ ਪਤਾ ਲੱਗ ਜਾਂਦਾ? ਇਹ ਤਾਂ ਅਕਾਲ ਪੁਰਖ ਦੀ ਮਰਜ਼ੀ, ਜਦੋਂ ਉਹਨੇ ਲਾਉਣਾ ਬੰਦੇ ਨੂੰ ਉਦੋਂ ਹੀ ਲਾਉਣਾ। ਇਸ ਕਰਕੇ ਅਕਾਲ ਪੁਰਖ ਦੀ ਕਿਰਪਾ ਹੁੰਦੀ। ਮਹਾਰਾਜ ਕਹਿੰਦੇ ਨਾਮ ਦੀ ਤਾਕਤ ਨੂੰ ਸਮਝਣਾ ਕਰੋ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਨ ਜਾਣੇ ਮਨ ਕੋਏ। ਮਹਾਰਾਜ ਕਹਿੰਦੇ ਇਹ ਜਿਹਾ ਪਰਮਾਤਮਾ ਦਾ ਨਾਮ ਭਾਈ, ਜਿਹਨੇ ਪਿੱਛੇ ਵੀ ਸਾਰੇ ਤਾਰੇ ਹੈ, ਉਹ ਨਾਮ ਹੁਣ ਵੀ ਤਾਰ ਰਿਹਾ, ਉਹ ਨਾਮ ਅੱਗੇ ਨੂੰ ਵੀ ਤਾਰੇਗਾ। ਜੇ ਕੋਈ ਮੰਨਣ ਕਰਨਾ ਜਾਣੇ ਨਾ ਨਾਮ ਨੂੰ, ਤਾਂ ਉਹਨੂੰ ਪਤਾ ਲੱਗਦਾ ਵੀ ਨਾਮ ਕੀ ਹੈ। ਬਹੁਤ ਵੱਡੀ ਬਖਸ਼ਿਸ਼। ਇਹ ਸਾਰੀਆਂ ਪੌੜੀਆਂ ਕਿਸੇ ਦੇ ਅੱਖਰ 62, ਕਿਸੇ ਦੇ 63, ਕਿਸੇ ਦੇ 64, ਇੰਨੇ ਕੀ ਨੇ। ਸੋ ਇਹ 14ਵੀਂ ਪੌੜੀ ਦੇ 62 ਅੱਖਰ ਕੋਲੋਂ ਉਚਾਰਨ ਕਰਕੇ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ।